चली पीड़ी सोडियां रूप दिखावण वारो वारी दल भंजन गुर सूरमा वड जोदा बहु परोपकारी। सतनाम श्री वाहिगुरु साहिब जीओ तनासरी महला पंजवा कर अठवा दुप दे एक ओंकार सतगुर प्रसाद सिमर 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 सुख पावो सास सास संभाले एह लोक परलोक संग सहाई जात कात मोहे रखवाले। वाहेगुरु जी का खालसा, वाहेगुरु जी की फतेह। धन धन गुरु गरीब नवाज सच्चे पातशाह श्री गुरु ग्रंथ साहिब महाराज जी की पावन पवित्र हजूरी दे अंदर जुड़ मिल बैठी गुरु का खास रूप, गुरु सवारी, गुरु खालसा, सात संगत जी जिनके भाग वड्डे हैं भाई, तिन साधु संग मुख जुड़े। सच्चे पातशाह धन श्री गुरु ग्रंथ साहिब महाराज जी की अपार बख्शिश हुई है। समूह गुरमुख परिवार ने रल मिल के बापू जी और ने बहुत सोहना पुरना किया है। श्री अखंड पाठ साहब गुरु महाराज की अमृतमई बाणी तीन दिन के प्रवास सारी संगत ने रल मिल के पाठ करे ने। कईयां ने तन करके लंगर की सेवा, कईयां ने मन करके गुरबाणी के पाठ की सेवा, धन करके सेवा, सारे गुरमुख सज्जना ने सहयोग पाया। इस यज्ञ के अंदर जो महान गुरु की बाणी का पाठ तीन दिन होया, सारिया ने मिलके सच्चे पातशाह के चरणा च अरदास की है। महाराज साड़ी बिरतियां नू अपने चरणा दे विच होर दृढ़ करो, पक्का करो। सारे गुरमुख सज्जना ने मिलके नाम भी जपया है। हुण गुरमुख भैणा ने वीरां ने मिल के गुरबाणी का कीर्तन कीता। कलयुग में कीर्तन पर बधाना गुरमुख जपिया लाए ध्याना। बहुत ही प्रेम दे नाल भैणा ने जो कीर्तन किया है ते मन च फुरना होया भी यह सारे शब्दों की कथा संगत दे अंदर की जाए। बहुत प्रेम दे नाल कीर्तन किया है, बड़ा जुड़ के कीर्तन किया है, नाम जपद्या कीर्तन किया, पर समय नूं भी विचारना पैंदा है। ते इस करके एक पावन पवित्र शब्द जो भैन जी होरां ने कीर्तन च पढ़िया उहदी विचार आओ रल मिल के सांझी करिए। मन चित बिरतियां नूं एकाग्र करके उस शब्द के अंदर मन जोड़ के आखणा करिए सतनाम श्री वाहिगुरु साहिब जी। सिमरो सिमर सिमर सुख पावो। तनासरी राग है पंजवें पातशाह धन गुरु अर्जन देव महाराज शहीदां दे सरताज अठवें घर दे अंदर रागी सिंघां नूं हिदायत करदे ने शब्द नूं गाउण दी। दो पदियां वाला शब्द है। पातशाह मंगल करदियां कहिंदे ने इक ओंकार सतगुर प्रसाद। ओह परमात्मा इक है, अदुत्ती है, उस दे बराबर होर कोई भी नहीं है। ओंकार उह सारिआं दा प्रकाशक है, स्वयं प्रकाशमान है। सच्चे सतगुरां दी कृपा दे द्वारा उस वाहिगुरु अकाल पुरख दी प्राप्ति हुंदी है। उह सच्चे सतगुरु जद कृपा करदे ने तद इक ओंकार दा वासा हिरदे विच हुंदा है। सास सास संभाले सिमरो सिमर सिमर सुख पावो। सच्चे पातशाह दा ऐ पावन पवित्र जो शब्द है इस दे नाल एक उथानका भी जुड़ी हुई है। आओ पहले रहाओ वालियां पंक्तियां सरवण करिए। गुर का बचन बसै जीए नाले। सच्चे पातशाह महाराज धन श्री गुरु अर्जन देव जी का पावन पवित्र शब्द है। यह पावन पवित्र शब्द सच्चे पातशाह गुरु अर्जन देव महाराज जी ने श्री अमृतसर साहब की धरती से उच्चारण किया। एक बारी भाई गुरदास जी संगत नूं लै के कांशी तो श्री अमृतसर साहब पहली बारी जो पातशाह गुरता गद्दी ते गुरु अर्जन देव जी बैठे ने ते उन्हां दे दर्शन करन दे लई गोविंदवाल साहब आ रहे सीगे। जदों भाई गुरदास जी अते कुछ गुरसिख संगत नाल है वह ब्यासा दे तट दे उत्ते ब्यासा दे दरिया दे किनारे ते पहुंचे ने
ਤਦੋਂ ਉਸ ਦਰਿਆ ਦੇ ਉੱਤੇ ਹੜ੍ਹ ਪਾਣੀ ਬਹੁਤ ਚੜਿਆ ਹੋਇਆ ਸੀਗਾ ਤੇ ਗੁਰਸਿੱਖ ਸੰਗਤ ਨੇ ਸੋਚਿਆ ਬਈ ਹੁਣ ਅਸੀਂ ਕਿਸ ਤਰ੍ਹਾਂ ਇੱਥੇ ਨਾ ਕੋਈ ਬੇੜੀ ਹੈ ਨਾ ਤੁਲ ਹੈ ਅਸੀਂ ਕਿਸ ਤਰ੍ਹਾਂ ਇਸ ਦਰਿਆ ਨੂੰ ਪਾਰ ਕਰਾਂਗੇ ਭਾਈ ਗੁਰਦਾਸ ਜੀ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਾਮਾ ਜੀ ਵੀ ਲੱਗਦੇ ਸੀ ਬੀਬੀ ਭਾਨੀ ਦੇ ਚਚੇਰੇ ਭਰਾ ਸੀਗੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਭਰਾ ਦੇ ਪੁੱਤਰ ਸੀ ਤੋ ਬੀਬੀ ਭਾਨੀ ਦੇ ਭਰਾ ਹੋਏ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਾਮਾ ਜੀ ਹੋਏ ਤੇ ਉਹਨਾਂ ਨੇ ਦੇਖਿਆ ਵੀ ਸਾਰੀ ਗੁਰਸਿੱਖ ਸੰਗਤ ਦੇ ਅੰਦਰੋਂ ਕੋਈ ਗੁਰਸਿੱਖ ਚੜ੍ਹਦੀ ਕਲਾ ਵਾਲੇ ਵੀ ਹੁੰਦੇ ਨੇ ਤੇ ਇੱਕ ਗੁਰਸਿੱਖ ਇਸ ਸ਼ਬਦ ਦਾ ਪਾਠ ਕਰ ਰਿਹਾ ਸੀ ਜੋ ਹੁਣੇ ਭੈਣ ਜੀ ਹੋਰਾਂ ਨੇ ਕੀਰਤਨ 'ਚ ਪੜ੍ਹਿਆ ਉਹ ਗੁਰਸਿੱਖ ਦੇ ਮੂੰਹ ਦੇ ਅੰਦਰ ਇਹ ਪੰਗਤੀ ਸੀਗੀ ਗੁਰ ਕਾ ਬਚਨ ਬਸੈ ਜੀ ਨਾਲੇ ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਪਾਹੇ ਨਾ ਸਾਕੈ ਜਾਲੇ ਉਹ ਗੁਰਸਿੱਖ ਹੈ ਪਾਠ ਕਰ ਰਿਹਾ ਸੀ ਭਾਈ ਗੁਰਦਾਸ ਜੀ ਦੇ ਮਨ ਦੇ ਅੰਦਰ ਪੁਰਨਾ ਆਇਆ ਬਈ ਜੇ ਗੁਰੂ ਕਾ ਸ਼ਬਦ ਜਪਦੇ ਜਪਦੇ ਅਸੀਂ ਬਿਨਾਂ ਹੀ ਕਿਸੇ ਬੇੜੀ ਤੋਂ ਬਿਨਾਂ ਕਿਸੇ ਕਿਸ਼ਤੀ ਤੋਂ ਬਿਨਾਂ ਕਿਸੇ ਤੁਲਹੇ ਤੋਂ ਜੇ ਪਾਰ ਲੱਗ ਜਾਈਏ ਗੁਰੂ ਕਾ ਸ਼ਬਦ ਪੜ੍ਹੀਏ ਕਿਉਂਕਿ ਗੁਰੂ ਕੀ ਬਾਣੀ ਜੁਗੋ ਜੁਗ ਅਟਲ ਹੈ ਸੱਚ ਹੈ ਜੇ ਗੁਰੂ ਕਾ ਸ਼ਬਦ ਪੜ੍ਹਦੇ ਪੜ੍ਹਦੇ ਅਸੀਂ ਪਾਣੀ ਦੇ ਉੱਤੇ ਤੈਰ ਕੇ ਹੀ ਚਲੇ ਜਾਈਏ ਸਾਰੇ ਗੁਰਸਿੱਖਾਂ ਨੂੰ ਭਾਈ ਗੁਰਦਾਸ ਜੀ ਨੇ ਪੁਰਨਾ ਕੀਤਾ ਆਪਣੇ ਨੇਤਰ ਬੰਦ ਕਰੋ ਤੇ ਤੁਸੀਂ ਐਸੀ ਸ਼ਬਦ ਦਾ ਜਾਪ ਦ੍ਰਿੜ ਹੋ ਕੇ ਨਿਸ਼ਚੇ ਦੇ ਨਾਲ ਭਰੋਸੇ ਦੇ ਨਾਲ ਕਰਨਾ ਹੈ ਗੁਰ ਕਾ ਬਚਨ ਬਸੈ ਜੀ ਨਾਲੇ ਜਲ ਨਹੀਂ ਡੂੰਬੈ ਤਸਕਰ ਨਹੀਂ ਲੇਵੈ ਪਾਹੇ ਨਾ ਸਾਕੇ ਜਾਲੇ ਗੁਰੂ ਦੇ ਸ਼ਬਦ ਦਾ ਜਾਪ ਬੜੇ ਪ੍ਰੇਮ ਦੇ ਨਾਲ ਕਰਦੇ ਕਰਦੇ ਸਾਰੀ ਗੁਰਸਿੱਖ ਸੰਗਤ ਪਾਣੀ ਦੇ ਉੱਤੇ ਤਰ ਕੇ ਬਿਆਸਾ ਨਦੀ ਤੋਂ ਸ੍ਰੀ ਗੋਇੰਦਵਾਲ ਸਾਹਿਬ ਪਹੁੰਚ ਗਈ ਆਖਣਾ ਕਰੋ ਸਤਨਾਮ ਸ੍ਰੀ ਵਾਹਿਗੁਰੂ ਸੋ ਗੁਰੂ ਕੀ ਬਾਣੀ ਦੇ ਅੰਦਰ ਉਹ ਸ਼ਕਤੀ ਤਦ ਵੀ ਸੀ ਉਹ ਸ਼ਕਤੀ ਗੁਰੂ ਦੀ ਬਾਣੀ ਦੇ ਅੰਦਰ ਅੱਜ ਵੀ ਹੈ ਉਹ ਸ਼ਕਤੀ ਗੁਰੂ ਦੀ ਬਾਣੀ ਦੇ ਅੰਦਰ ਜੁਗਾਂ ਜੁਗਾਂਤਰਾਂ ਤੱਕ ਰਹੇਗੀ ਜਦ ਤੱਕ ਇਹ ਸੰਸਾਰ ਰਹੇਗਾ ਜਦ ਤੱਕ ਬ੍ਰਹਿਮੰਡ ਰਹੇਗਾ ਗੁਰੂ ਕੀ ਬਾਣੀ ਅਟਲ ਰਹੇਗੀ ਆਓ ਅਸੀਂ ਵੀ ਪ੍ਰੇਮ ਦੇ ਨਾਲ ਉਹ ਸ਼ਬਦ ਇੱਕ ਵਾਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਈਏ ਗੁਰ ਕਾ ਬਸ ਬਚਨ ਬਸੈ ਜੀ ਨਾਲੇ ਗੁਰ ਕਾ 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 ਬਚਨ ਬਸੈ ਜੀ ਨਾਲੇ ਜਲ ਨਹੀਂ ਡੂਬੈ ਤਸ ਘਰ ਨਹੀਂ ਲੇ ਵੈ ਜਲ ਨਹੀਂ ਡੂਬੈ ਤਸ ਘਰ ਨਹੀਂ ਲੇਵੈ ਜਲ ਨਹੀਂ ਡੂਬੈ ਤਸ ਘਰ ਨਹੀਂ ਲੇਵੈ ਜਲ ਨਹੀਂ ਡੂਬੈ ਤਸ ਘਰ ਨਹੀਂ ਲੇਵੈ ਪਾਏ ਨਾ ਸਾਕੈ ਜਾਲੇ ਪਾਹੇ ਨਾ ਸਾਕੈ ਜਾਲੇ ਪਾਹੇ ਨਾ ਸਾਕੈ ਜਾਲੇ ਪਾਹੇ ਨਾ ਸਾਕੈ ਜਾਲੇ ਗੁਰਸਿੱਖ ਸੰਗਤ ਨੇ ਸਾਰਿਆਂ ਨੇ ਰਲ ਮਿਲ ਕੇ ਭਾਈ ਗੁਰਦਾਸ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਪਾਠ ਕਰਦਿਆਂ ਬਿਆਸਾ ਦਰਿਆ ਬਿਨਾਂ ਕਿਸੇ ਤੁਲਹੇ ਬੇੜੀ ਤੋਂ ਲੰਘ ਲਿਆ ਸੀਗਾ ਸੋ ਖਾਲਸਾ ਜੀ ਕਿੰਨੀ ਪਾਵਨ ਪਵਿੱਤਰ ਉਹ ਗੁਰਬਾਣੀ ਹੈ ਜੋ ਗੁਰੂ ਅਰਜਨ ਦੇਵ ਮਹਾਰਾਜ ਨੇ ਸਾਡੀ ਝੋਲੀ 'ਚ ਪਾਈ ਹੈ ਕੀਰਤਨ ਰੂਪ ਦੇ ਅੰਦਰ ਅਸੀਂ ਇਹ ਸ਼ਬਦ ਸਰਵਣ ਕੀਤਾ ਆਓ ਹੁਣ ਇਸ ਦੇ ਅਖਰੀ ਅਰਥ ਵਿਚਾਰ ਲਈਏ ਸ਼ੁਰੂ ਤੋਂ ਸਿਮਰੋ ਸਿਮਰ ਸਿਮਰ ਸੁਖ ਪਾਵੋ ਸੱਚੇ ਪਾਤਸ਼ਾਹ ਮਹਾਰਾਜ ਜੀ ਆਪਣੀ ਬਾਣੀ ਦੇ ਅੰਦਰ ਕਹਿੰਦੇ ਨੇ ਤਨ ਮਨ ਤੇ ਧਨ ਕਰਕੇ ਸਿਮਰੋ ਸਿਮਰ ਸਿਮਰ ਸੁਖ ਪਾਵੋ ਜੇ ਤੂੰ ਤਨ ਮਨ ਤੇ ਧਨ ਕਰਕੇ ਪ੍ਰਭੂ ਨੂੰ ਸਿਮਰਨ ਦਾ ਅਰਥ ਹੁੰਦਾ ਯਾਦ ਕਰਨਾ ਕਿਸੇ ਨੂੰ ਉਸ ਪ੍ਰਭੂ ਨੂੰ ਸਿਮਰਨ ਕਰੇਗਾ ਚੇਤੇ ਕਰੇਗਾ ਯਾਦ ਕਰੇਗਾ ਉਹਨੂੰ ਆਪਣੀ ਰਿਮੈਂਬਰੈਂਸ ਬਣਾ ਲਵੇਗਾ ਤੇ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਸੁੱਖ ਪ੍ਰਾਪਤ ਹੋਵੇਗਾ ਇਹੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਦੀ ਰਮਤਾ ਜੀ ਕਹਿੰਦੇ ਨੇ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਹੇ ਮਿਟਾਵੋ ਸਿਮਰੋ ਜਾਸ ਬਿਸੁੰਬਰ ਏਕੈ ਨਾਮ ਜਪਤ ਅਗਣਤ ਅਨੇਕੈ ਨਾਮ ਜਪਣੇ ਦੇ ਨਾਲ ਅਗਣਤੀ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਉਹ ਤਰ ਜਾਂਦੇ ਨੇ ਮਨ ਤਨ ਦੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਅੱਜ ਸੁੱਖ ਨੂੰ ਲੱਭਣ ਦੇ ਲਈ ਸਾਰਾ ਸੰਸਾਰ ਭਟਕ ਰਿਹਾ ਪਰ ਗੁਰੂ ਮਹਾਰਾਜ ਕਹਿੰਦੇ ਨੇ ਤੈਨੂੰ ਉਹ ਸੁੱਖ ਦੀ ਪ੍ਰਾਪਤੀ ਨਾਮ ਜਪਣ ਕਰਕੇ ਹੋ ਸਕਦੀ ਹੈ ਗੁਰੂ ਕਾ ਸ਼ਬਦ ਬਾਰ ਬਾਰ ਹਿਰਦੇ 'ਚ ਰਟਨ ਕਰਕੇ ਹੋ ਸਕਦੀ ਹੈ ਗੁਰੂ ਦੇ ਸ਼ਬਦ ਦੇ ਨਾਲ
सिमरन दे नाल सुख दी प्राप्ति हुंदी है। सास सास संभाले। गुरु महाराज हुण दसदे ने भी ओह सिमरन करना किस तरह। महाराज कहंदे तू अपना जिहड़ा स्वास इक जांदा है इक स्वास बाहर आउंदा है, ਉਹ ਦੋਨੇ ਹੀ ਸਵਾਸ ਆਉਂਦੇ ਜਾਂਦੇ ਦੇ ਨਾਲ ਵਾਹਿਗੁਰੂ ਵਾਹਿਗੁਰੂ ਜਪਿਆ ਕਰ, ਸਾਸ ਸਾਸ ਸਿਮਰਨ ਕਰਿਆ ਕਰ। ਆਠ ਪਹਿਰ ਆਰਾਧੀ ਹੈ ਪੂਰਨ ਸਤਿਗੁਰ ਗਿਆਨ, ਅੱਠੇ ਪਹਿਰ ਹੀ ਸਵਾਸ ਸਵਾਸ ਹੀ ਅੱਠੀ ਪਹਿਰ ਉਹ ਪ੍ਰਭੂ ਦਾ ਨਾਮ ਧਿਆਇਆ ਕਰ। ਉਸ ਨਾਮ ਦੇ ਜਪਣ ਕਰਕੇ ਤੈਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ, ਉਹ ਨਾਮ ਦੇ ਜਪਣ ਕਰਕੇ ਤੈਨੂੰ ਨਵ ਨਿਧੀ ਅਠਾਰਾਂ ਸਿੱਧੀਆਂ ਦੀ ਪ੍ਰਾਪਤੀ ਹੋਵੇਗੀ। ਉਹ ਨਾਮ ਦੇ ਬਰਾਬਰ ਹੋਰ ਸੰਸਾਰ ਤੇ ਕੁਝ ਵੀ ਨਹੀਂ ਹੈ। ਉਹ ਨਾਮ ਜੋ ਵੀ ਪ੍ਰਾਣੀ ਜਪਦਾ ਹੈ ਗੁਰਮੰਤਰ ਵਾਹਿਗੁਰੂ ਰਸਨਾ ਤੋਂ ਜਪੇ, ਚਾਹੇ ਉਹ ਕੰਨਾਂ ਤੋਂ ਸਰਵਣ ਕਰੇ ਵਾਹਿਗੁਰੂ ਸ਼ਬਦ, ਨੇਤਰਾਂ ਤੋਂ ਦਰਸ਼ਨ ਕਰੇ, ਮਨ ਦੇ ਅੰਦਰ ਹਿਰਦੇ ਦੇ ਅੰਦਰ ਰਟਨ ਕਰੇ, ਤੇ ਉਸ ਗੁਰਸਿੱਖ ਨੂੰ ਸੁੱਖ ਦੀ ਪ੍ਰਾਪਤੀ ਹੋਵੇਗੀ। ਤੇ ਮਹਾਰਾਜ ਕਹਿੰਦੇ ਉਹ ਸੁੱਖ ਦੀ ਪ੍ਰਾਪਤੀ ਦੇ ਲਈ ਸਾਂਸ ਸਾਂਸ ਸਿਮਰਨ ਕਰਿਆ ਕਰ। ਇਹ ਲੋਕ ਪਰਲੋਕ ਸੰਗ ਸਹਾਰੀ। ਇਹ ਸੱਚੇ ਪਾਤਸ਼ਾਹ ਦਾ ਜੋ ਗੁਰਬਾਣੀ ਦਾ ਸ਼ਬਦ ਹੈ ਜੋ ਵਾਹਿਗੁਰੂ ਗੁਰਮੰਤਰ ਹੈ, ਤੈਨੂੰ ਇਸ ਦੁਨੀਆਂ ਦੇ ਅੰਦਰ ਉਸ ਲੋਕ ਸੱਚਖੰਡ ਦੇ ਅੰਦਰ ਇਹ ਲੋਕ ਪਰਲੋਕ ਸੰਗ ਸਹਾਈ, ਇਹ ਵਾਹਿਗੁਰੂ ਦਾ ਸ਼ਬਦ ਤੈਨੂੰ ਸਹਾਇਤਾ ਦੇਵੇਗਾ। ਜੇ ਪੈਂਡੇ ਮਹਾ ਅੰਧ ਗੁਬਾਰਾ ਤੈਂ ਹਰ ਕਾ ਨਾਮ ਸੰਗ ਉਜਿਆਰਾ। ਉੱਥੇ ਹਰੀ ਦੇ ਨਾਮ ਦੇ ਨਾਲ ਜਿੱਥੇ ਮਹਾਨ ਭੀੜ ਹੈ ਅੰਧੇਰਾ ਹੈ, ਉੱਥੇ ਹਰੀ ਦਾ ਸ਼ਬਦ ਤੈਨੂੰ ਵਾਹਿਗੁਰੂ ਦਾ ਸ਼ਬਦ ਸਹਾਰਾ ਦੇਵੇਗਾ। ਲੋਕ ਦੇ ਅੰਦਰ ਵੀ ਇਸ ਧਰਤੀ ਦੇ ਉੱਤੇ ਵੀ ਤੈਨੂੰ ਨਾਮ ਜਪਣ ਵਾਲੇ ਸਾਧੂ ਮਹਾਤਮਾਵਾਂ ਦੇ ਚਰਨ ਪਕੜ ਲੈ, ਉਹਨਾਂ ਦੇ ਚਰਨ ਪਕੜੇਗਾ ਤੇ ਸਾਧੂ ਦੀ ਸੰਗਤ ਦੇ ਨਾਲ ਨਾਮ ਤੇਰੇ ਹਿਰਦੇ 'ਚ ਚੱਲੇਗਾ। ਨਾਮ ਜਪਣ ਦੇ ਨਾਲ ਮਹਾਰਾਜ ਕਹਿੰਦੇ ਤੈਨੂੰ ਲੋਕ ਦੇ ਅੰਦਰ ਸੁੱਖ ਪ੍ਰਾਪਤ ਹੋਣਗੇ, ਪਰਲੋਕ ਸਹਾਈ ਤੇ ਤੇਰੇ ਪਰਲੋਕ ਦੇ ਅੰਦਰ ਵੀ ਤੇਰਾ ਨਾਮ ਸੰਗ ਸਹਾਇਤਾ ਦੇਵੇਗਾ। ਜਤ ਕਤ ਮੋਹਿ ਰਖਵਾਲੇ। ਜਿੱਥੇ ਕਿੱਥੇ ਵੀ ਤੈਨੂੰ ਸਹਾਇਤਾ ਚਾਹੀਦੀ ਹੈ ਨਾਮ ਤੇਰੀ ਸਹਾਇਤਾ ਕਰੇਗਾ। ਇੱਕ ਪੰਜਵੇਂ ਪਾਤਸ਼ਾਹ ਦੀ ਸਾਖੀ ਚਿੱਤ ਆ ਗਈ। ਪੰਜਵੇਂ ਪਾਤਸ਼ਾਹ ਦੀ ਬਾਣੀ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਦਰ 1363 ਅੰਗ ਦੇ ਉੱਤੇ ਚੌ ਬੋਲੇ ਬਾਣੀ। ਉਹ ਚੌ ਬੋਲੇ ਜਿਹੜੀ ਬਾਣੀ ਹੈ ਨਾ ਉਹ ਚਾਰ ਗੁਰਸਿੱਖਾਂ ਦੀ ਉਹਦੇ ਅੰਦਰ ਕਥਾ ਲਿਖੀ ਹੋਈ ਹੈ। ਕਦੀ ਗੁਰੂ ਸਾਹਿਬ ਮਹਾਰਾਜ ਸਮਾਂ ਬਖਸ਼ਿਸ਼ ਕਰਨ ਉਹਦੀ ਵਿਚਾਰ ਕਰਾਂਗੇ। ਭਾਈ ਪਤੰਗ ਤੇ ਭਾਈ ਜਮਾਲ ਤੇ ਸੰਮਣ ਤੇ ਮੂਸਨ, ਮੂਸਨ ਨਿਮਖਕ ਪ੍ਰੇਮ ਪਰ ਵਾਰ ਵਾਰ ਦਿਓ ਸਰਬ, ਉਹ ਬਾਣੀ ਦੀ ਪੰਕਤੀ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਦੇਵ ਜੀ ਦੀ ਉਹ ਬਾਣੀ ਹੈ। ਹੁਣ ਪੰਕਤੀ ਆਈ ਨਾ, ਜਤ ਕਤ ਮੋਹਿ ਰਖਵਾਲੇ। ਉਹ ਜਤ ਕਤ ਜਿੱਥੇ ਕਿੱਥੇ ਵਾਹਿਗੁਰੂ ਦਾ ਸ਼ਬਦ ਤੈਨੂੰ ਰੱਖਿਆ ਕਰਦਾ। ਗੁਰੂ ਅਰਜਨ ਦੇਵ ਜੀ ਦਾ ਇੱਕ ਸਿੱਖ ਸੀ ਜਿਸਦਾ ਨਾਮ ਸੀ ਭਾਈ ਪਤੰਗ, ਤੇ ਉਹ ਹੱਟੀ ਚਲਾਉਂਦਾ ਸੀ। ਜਿਸ ਤਰ੍ਹਾਂ ਅੱਜ ਕਈ ਬਾਣੀਆਂ ਜਿਹੜੇ ਨੇ ਉਹ ਧਨ ਰੱਖ ਕੇ ਜਿਸ ਤਰ੍ਹਾਂ ਬੈਂਕ ਪੈਸਾ ਰੱਖ ਲੈਂਦਾ ਨਾ, ਫਿਰ ਸਾਨੂੰ ਉਹਦੇ ਬਦਲੇ ਡੈਬਿਟ ਕਾਰਡ ਜਾਂ ਕ੍ਰੈਡਿਟ ਕਾਰਡ ਦੇ ਦਿੰਦਾ। ਪਹਿਲੇ ਹੁੰਡੀ ਹੁੰਦੀ ਸੀ। ਹੁੰਡੀ ਕੀ ਹੁੰਦਾ ਵੀ ਤੁਸੀਂ ਆਪਣੀ 500 ਸ਼ਰਫੀਆਂ ਦਿੱਤੀਆਂ ਤੇ ਤੁਹਾਨੂੰ ਕਾਗਜ਼ ਤੇ ਲਿਖ ਕੇ ਦੇ ਦਿੰਦੇ ਸੀ ਵੀ ਤੂੰ ਇਹ 500 ਸ਼ਰਫੀਆਂ ਦੇ ਬਜਾਏ ਆ ਕਾਗਜ਼ ਲੈ ਜਾ। ਉਹ ਪਿੱਤਲ ਦਾ ਕਾਗਜ਼ ਹੁੰਦਾ ਸੀਗਾ, ਪਿੱਤਲ ਦਾ। ਉਹਦੇ ਤੇ ਲਿਖ ਦਿੰਦੇ ਸੀ ਵੀ 500 ਮੋਹਰਾਂ ਫਲਾਣੇ ਦੀਆਂ ਆ ਗਈਆਂ, ਤੇ ਇਹ ਹੁੰਡੀ ਦਿਖਾ ਕੇ ਤੂੰ ਭਾਵੇਂ ਹੁਣ ਅਫਗਾਨਿਸਤਾਨ ਤੋਂ, ਉਜ਼ਬੇਕਿਸਤਾਨ ਤੋਂ, ਜਿੱਥੋਂ ਮਰਜ਼ੀ ਪੈਸਾ ਲੈ ਲਓ, ਉੱਥੇ ਮੇਰਾ ਬੰਦਾ ਬੈਠਾ ਹੋਵੇਗਾ। ਪਹਿਲੇ ਹੁੰਡੀ ਹੁੰਦੀ ਸੀ। ਤੇ ਪੰਜਵੇਂ ਪਾਤਸ਼ਾਹ ਦਾ ਇੱਕ ਸਿੱਖ ਸੀਗਾ ਜਿਹਦਾ ਨਾਮ ਸੀ ਭਾਈ ਪਤੰਗ। ਉਹ ਹੁੰਡੀ ਕਰਦਾ ਹੁੰਦਾ ਸੀ, ਤੇ ਇੱਕ ਗੁਰਸਿੱਖ ਜਿਸਦਾ ਨਾਮ ਸੀ ਭਾਈ ਜਮਾਲ। ਉਹ ਕਿਸ ਤਰ੍ਹਾਂ ਗੁਰਸਿੱਖ ਬਣਿਆ? ਪਠਾਨ ਸੀ। ਤੇ ਉਹ ਭਾਈ ਜਮਾਲ ਦੇ ਕੋਲ 800 ਮੋਹਰਾਂ ਸੋਨੇ ਦੀਆਂ। ਕਹਿੰਦਾ ਵੀ ਭਾਈ ਪਤੰਗ ਸਭ ਤੋਂ ਇਮਾਨਦਾਰ ਬੰਦਾ ਸੀਗਾ, ਲਾਹੌਰ ਦਾ ਰਹਿਣ ਵਾਲਾ, ਬਹੁਤ ਪ੍ਰੇਮਲਾ ਸੀ, ਗੁਰੂ ਕੀ ਬਾਣੀ ਪੜ੍ਹਦਾ ਸੀ। ਸਾਰੇ ਲਾਹੌਰ ਸ਼ਹਿਰ ਨੂੰ ਪਤਾ ਸੀ ਵੀ ਭਾਈ ਪਤੰਗ ਵਰਗਾ ਇਮਾਨਦਾਰ ਕੋਈ ਗੁਰਸਿੱਖ ਨਹੀਂ। ਉਹ ਪਠਾਨ ਨੂੰ ਵੀ ਉਸ ਗੁਰੂ ਕੇ ਸਿੱਖ ਤੇ ਬੜਾ ਵਿਸ਼ਵਾਸ ਸੀ। ਉਹ 800 ਮੋਹਰਾਂ ਦੇ ਕੇ ਨਾ ਉਸ ਤੋਂ ਹੁੰਡੀ ਕਰਵਾ ਕੇ ਲੈ ਗਿਆ। ਹੁੰਡੀ ਕਰਵਾ ਕੇ ਜਦੋਂ ਉਹ ਆਪਣਾ ਕਾਜ ਵਿਹਾਰ ਨੂੰ ਚਲਾ ਗਿਆ ਉਜ਼ਬੇਕਿਸਤਾਨ ਨੂੰ, ਤੇ 6 ਮਹੀਨੇ ਬਾਅਦ ਮੁੜਿਆ ਤੇ ਭਾਈ ਪਤੰਗ ਨੂੰ ਕਹਿੰਦਾ ਵੀ ਮੇਰੀਆਂ 800 ਮੋਹਰਾਂ ਦੇ। ਉਹ ਕਹਿੰਦਾ ਵੀ ਕਾਗਜ਼ ਦਿਖਾ ਜਿਹੜਾ ਪਿੱਤਲ ਦਾ ਤੈਨੂੰ ਲਿਖ ਕੇ ਦੇਈਦਾ, ਉਹ ਪੱਟਾ ਦਿਖਾ। ਉਹ ਕਹਿੰਦਾ ਵੀ ਉਹ ਤੇ ਮੈਂ ਤੇਰੇ ਤੋਂ ਲੈਣਾ ਹੀ ਭੁੱਲ ਗਿਆ, ਕਿ ਵਿਸ਼ਵਾਸ ਬਣਿਆ ਹੋਇਆ ਸੀ। ਤੇ ਭਾਈ ਪਤੰਗ ਕਹਿੰਦਾ ਮੈਂ ਦੇਖ ਲੈਂਦਾ। ਉਹਨਾਂ ਨੇ ਸਾਰੀ ਜਗ੍ਹਾ ਲੱਭਿਆ, ਉਹਨਾਂ ਨੂੰ ਹੱਟੀ ਦੇ ਅੰਦਰ ਲੱਭੀਆਂ ਨੇ 800। ਉਹਨਾਂ ਨੇ ਕਿਹਾ ਵੀ ਤੇਰਾ ਪੈਸਾ ਮੇਰੇ ਕੋਲ ਨਹੀਂ ਹੈ। ਤੇ ਭਾਈ
जमाल ने सोचा, उस पठान ने सोचा बई एदे मन दे अंदर 800 मोहरां दा लालच आ गया, पर मैं बादशाह कोल इहदी शिकायत करांगा। ਉਹ ਬਾਦਸ਼ਾਹ ਦੇ ਕੋਲ ਸ਼ਿਕਾਇਤ ਕਰਨ ਦੇ ਲਈ ਪਹੁੰਚ ਗਿਆ। ਸਾਰੀ ਗੱਲ ਦੱਸੀ, 6 ਮਹੀਨੇ ਪਹਿਲੇ ਮੈਂ ਗੁਰੂ ਅਰਜਨ ਦੇ ਮਹਾਰਾਜ ਦੇ ਸਿੱਖ ਨੂੰ 800 ਮੋਹਰਾਂ ਦਿੱਤੀਆਂ ਸੀ ਸੋਨੇ ਦੀਆਂ, ਹੁਣ ਉਹ ਮੁੱਕਰ ਗਿਆ, ਹੁਣ ਤੁਸੀਂ ਉਹਨੂੰ ਬੁਲਾਓ ਤੇ ਨਿਆਂ ਕਰੋ। ਕਾਜੀ ਮੁੱਲੇ ਇਕੱਠੇ ਹੋਏ, ਉਹਨਾਂ ਨੇ ਕਿਹਾ ਵੀ ਇਹ ਤਾਂ ਗਲਤ ਗੱਲ ਹੈ, ਸਿੱਖਾਂ ਨਾਲ ਸ਼ੁਰੂ ਤੋਂ ਲੱਗਦੇ ਸੀਗੇ, ਤੇ ਉਹਨਾਂ ਨੇ ਕਿਹਾ ਵੀ ਕੜਾਇਆ ਤਪਾ ਲਓ, ਕੜਾਇਆ ਤਪਾ ਲਓ ਤੇ ਜਿਹੜਾ ਝੂਠਾ ਹੋਵੇਗਾ ਨਾ ਉਹਦਾ ਹੱਥ ਆਪੇ ਹੀ ਸੜ ਜਾਵੇਗਾ, ਅਸੀਂ ਨਾਲ ਕੁਰਾਨ ਸ਼ਰੀਫ ਪਾਵਨ ਪਾਕ ਪੜ੍ਹਾਂਗੇ। ਉਹਨਾਂ ਨੇ ਇਹ ਭਾਵਨਾ ਕਰ ਲਈ। ਉੱਥੇ ਭਾਈ ਪਤੰਗ ਬਿਲਕੁਲ ਨਿਰਮਲ ਸੁਭਾਅ, ਉਹਦੇ ਮਨ ਦੇ ਅੰਦਰ ਕੋਈ ਮੈਲ ਨਹੀਂ, ਕਿਉਂਕਿ ਉਹਦੇ ਭੁੱਲਿਆ ਬੈਠਾ ਨਾ, ਉਹਨੂੰ ਯਾਦ ਨਹੀਂ ਸੀਗਾ ਵੀ ਮੈਂ ਰੱਖ ਬੈਠਾ। ਤੇ ਉਹਨੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇ ਮਹਾਰਾਜ ਜੀ ਦਾ ਨਾਮ ਚੇਤੇ ਕੀਤਾ। ਹੁਣ ਭਗਤੀ ਇਹਨੇ ਜੱਤ ਕੱਤ ਮੋਹੇ ਰਖਵਾਲੇ, ਹੁਣ ਗੁਰੂ ਸਾਹਿਬ ਮਹਾਰਾਜ ਦਾ ਨਾਮ ਚੇਤੇ ਕੀਤਾ, ਹੁਣ ਮਹਾਰਾਜ ਦੇ ਅੰਗ ਸੰਗ ਹੋਣ ਲੱਗ ਪਏ। ਉੱਧਰ 5ਵੇਂ ਪਾਤਸ਼ਾਹ ਮਹਾਰਾਜ ਅੰਮ੍ਰਿਤਸਰ ਸਾਹਿਬ ਬੈਠੇ ਸੀਗੇ, ਤੇ ਜਦੋਂ ਭਾਈ ਪਤੰਗ ਦੀ ਵਾਰੀ ਆਈ, ਪਹਿਲੇ ਭਾਈ ਜਮਾਲ ਦੀ ਵਾਰੀ ਆਈ, ਕੜਾਇਆ ਗਰਮ ਸੀ ਤੇਲ ਦਾ, ਹੱਥ ਫੜਿਆ ਤੇ ਭਾਈ ਜਮਾਲ ਦੀਆਂ 2 ਉਂਗਲਾਂ ਹੀ ਪਾਈਆਂ, ਕਿਉਂਕਿ ਸਾਡੀ 2 ਉਂਗਲਾਂ ਪਹਿਲਾਂ ਵੱਡੀਆਂ ਹੁੰਦੀਆਂ। ਉਹ ਤੜਫ ਪਿਆ, ਉਹਦਾ ਹੱਥ ਜਲ ਪਿਆ, ਉਹਨੇ ਹੱਥ ਪਿੱਛੇ ਕਰ ਲਿਆ। ਉਹਨੇ ਕਿਹਾ ਝੂਠਾ, ਪਰ ਭਾਈ ਜਮਾਲ ਨੇ ਕਿਹਾ ਵੀ ਇਹਦਾ ਵੀ ਹੱਥ ਪਾਓ। ਤੇ ਜਦੋਂ ਭਾਈ ਪਤੰਗ ਜੀ ਦਾ ਹੱਥ ਪਾਉਣ ਲੱਗੇ, ਭਾਈ ਪਤੰਗ ਜੀ ਸਹਿਜ ਸੁਭਾਏ ਗੁਰੂ ਅਰਜਨ ਦੇਵ ਮਹਾਰਾਜ ਨੂੰ ਯਾਦ ਕੀਤਾ, ਗੁਰਮੰਤਰ ਦਾ ਜਾਪ ਕੀਤਾ ਤੇ ਮਹਾਰਾਜ ਸ਼੍ਰੀ ਅੰਮ੍ਰਿਤਸਰ ਸਾਹਿਬ ਬੈਠੇ ਕੀਰਤਨ ਸੁਣਦੇ। ਮਹਾਰਾਜ ਉੱਠ ਕੇ ਬਾਹਰ ਨੂੰ ਆਏ। ਜਦੋਂ ਅਸੀਂ ਜਲ ਲੈ ਕੇ ਅੰਮ੍ਰਿਤਸਰ ਤੋਂ ਹਰਿਮੰਦਰ ਸਾਹਿਬ ਤੋਂ ਪਰਿਕਰਮਾ ਕਰਕੇ ਬਾਹਰ ਨੂੰ ਆਈਏ, ਪਿਛਲੇ ਪਾਸੇ ਗੰਗਾ ਨਿਕਲਦੀ ਹੈ, ਭਾਵ ਅਰਥ ਅਸੀਂ ਜਲ ਲੈਂਦੇ ਹਾਂ ਤੇ ਚੂੜਾ ਲੈਂਦੇ ਹਾਂ, ਉਹਨੂੰ ਗੰਗਾ ਕਹਿੰਦੇ ਨੇ। ਤੇ ਉੱਥੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਜਿਵੇਂ ਹੀ ਭਾਈ ਪਤੰਗ ਨੇ ਹੱਥ ਡਬੋਇਆ, ਮਹਾਰਾਜ ਨੇ ਅੰਮ੍ਰਿਤ ਸਰੋਵਰ 'ਚ ਹੱਥ ਡਬੋ ਲਿਆ। ਤੇ ਜਿੱਦਾਂ ਜਿੱਦਾਂ ਭਾਈ ਪਤੰਗ ਆਰਾਮ ਨਾਲ ਇੱਦਾਂ ਲਾ ਲਓ ਵੀ ਜਿੱਦਾਂ ਪਾਣੀ 'ਚ ਹੱਥ ਪਾ ਰਿਹਾ, ਉਹਨੂੰ ਗਰਮ ਤੇਲ ਕੁਛ ਨਹੀਂ ਕਹਿ ਰਿਹਾ। ਤੇ ਉਧਰੋਂ ਉਹਨੇ ਹੱਥ ਬਾਹਰ ਕੱਢ ਲਿਆ। ਉਹ ਗੁਰਸਿੱਖ ਦੇ ਮਨ 'ਚ ਇਹ ਭਾਵਨਾ ਵੀ ਇਹ ਪਾਵਨ ਪਵਿੱਤਰ ਕੁਰਾਨ ਪੜ੍ਹ ਰਹੇ ਨੇ ਤੇ ਮੈਂ ਝੂਠ ਬੋਲਿਆ ਨਹੀਂ ਹੈ, ਮੇਰਾ ਗੁਰੂ ਜਾਣਦਾ ਹੈ, ਗੁਰੂ ਸਾਹਿਬ ਮਹਾਰਾਜ ਨੇ ਉਹਦੀ ਜਗ੍ਹਾ ਤੇ ਆਪ ਜਲ ਦੇ ਅੰਦਰ ਹੱਥ ਪਾ ਕੇ ਉਹਦੀ ਰੱਖਿਆ ਕੀਤੀ। ਭਾਈ ਜਮਾਲ ਪਠਾਨ ਬਹੁਤ ਹੈਰਾਨ ਹੋਇਆ ਵੀ ਇਹ ਕਿਸ ਤਰ੍ਹਾਂ ਹੋ ਸਕਦਾ, ਵੀ ਇਹ ਤੇ ਝੂਠ ਬੋਲਦਾ, ਫਿਰ ਕਿਵੇਂ ਬਚ ਗਿਆ? ਕਿਉਂਕਿ ਉਹਨੂੰ ਤਾਂ ਪਤਾ ਹੈ ਨਾ ਉਹ 800 ਮੋਹਰਾਂ ਦੇ ਕੇ ਗਿਆ, ਉਹ ਸੱਚਾ। ਉਸਨੂੰ ਬਹੁਤ ਹੈਰਾਨਗੀ ਹੋਈ, ਭਾਈ ਪਤੰਗ ਨੂੰ ਭੇਜ ਦਿੱਤਾ। ਜਦੋਂ ਭਾਈ ਪਤੰਗ ਘਰ ਪਹੁੰਚਿਆ ਤੇ ਉਸਨੇ ਗੱਲ ਸੋਚੀ, ਕਹਿੰਦੇ ਵੀ ਪਠਾਨ ਵੀ ਇਸ ਕਸਬੇ ਦਾ ਬਹੁਤ ਅਮੀਰ ਬੰਦਾ, ਇੱਜ਼ਤਦਾਰ ਆਦਮੀ ਹੈ, ਉਹ ਝੂਠ ਤਾਂ ਨਹੀਂ ਬੋਲ ਸਕਦਾ, ਉਹਦੀ ਅੱਖਾਂ 'ਚ ਮੈਨੂੰ ਸੱਚ ਦਿਸਦਾ ਸੀ। ਉਹਨੇ ਆਪਣੀ ਘਰਵਾਲੀ ਨੂੰ ਨਾਲ ਲਾਇਆ, ਸਾਰੀ ਹੱਟੀ ਫਰੋਲਣੀ ਸ਼ੁਰੂ ਕਰਤੀ। ਇੱਕ ਘੜੇ ਦੇ ਅੰਦਰ ਵੱਡਾ ਘੜਾ ਸੀ, ਉਹਦੇ ਉੱਤੇ ਢੱਕਣ ਦਿੱਤਾ ਹੋਇਆ ਸੀ, ਕੋਨੇ 'ਤੇ ਪਿਆ ਸੀ, ਝਾੜਦੇ ਝਾੜਦੇ ਉਹਦੇ ਕੋਲ ਪਹੁੰਚੇ। ਜਦੋਂ ਉਹਦੀ ਸਫਾਈ ਕਰ ਰਹੇ ਸੀ ਨਾ, ਘੜੇ ਨੂੰ ਸਾਫ਼ ਕਰ ਰਹੇ ਸੀ, ਉਹ ਉਹਦੀ ਘਰ ਵਾਲੀ ਹੱਥ ਲੱਗਿਆ, ਟੁੱਟ ਗਿਆ ਤੇ ਉਹਦੇ 'ਚ ਨਾ ਉਹ ਸ਼ਰਫੀਆਂ ਗਿਰ ਗਈਆਂ 800। ਤੇ ਉਹਨੇ ਕਿਹਾ ਵੀ ਮੇਰੇ ਤੋਂ ਤਾਂ ਬੜਾ ਅਪਰਾਧ ਹੋ ਗਿਆ। ਉਹ ਭਾਈ ਜਮਾਲ ਜੀ ਦੇ ਘਰ ਨਾ ਉੱਦਾਂ ਹੀ ਪੋਟਲੀ ਬੰਨੀ ਬਣਾਈ ਸਿਰ 'ਤੇ ਰੱਖ ਕੇ, ਗੁਰਸਿੱਖ ਸਾਫ਼ ਮੰਨਦਾ ਕੋਈ ਮਨ 'ਚ ਛਲ ਕਪੜ ਨਹੀਂ, ਕਿਸੇ ਦਾ ਧਨ ਕਿਉਂ ਰੱਖਣਾ, ਕੋਈ ਪਰਾਇਆ ਧਨ ਨਹੀਂ। ਤੇ ਉਹਨੇ ਸਿਰ 'ਤੇ ਰੱਖੀ ਉਹ ਥੈਲੀ ਸ਼ਰਫੀਆਂ ਦੀ ਤੇ ਜਾ ਕੇ ਭਾਈ ਜਮਾਲ ਦੇ ਘਰ ਦੇ ਮੂਹਰੇ ਹਾਕ ਲਾਈ। ਭਾਈ ਜਮਾਲ ਬਾਹਰ ਆਏ, ਕਹਿੰਦੇ ਤੂੰ ਕਿਉਂ ਆਇਆ? ਕਹਿੰਦੇ ਮੇਰੀ 800 ਮੋਹਰਾਂ। ਕਹਿੰਦੇ ਨਹੀਂ, ਆ ਰਹੀਆਂ ਤੇਰੀ 800 ਮੋਹਰਾਂ। ਕਹਿੰਦੇ ਫਿਰ ਤੂੰ ਪਹਿਲਾਂ ਕਿਉਂ ਨਹੀਂ ਦਿੱਤੀਆਂ? ਮੇਰਾ ਹੱਥ ਸੜਵਾ ਦਿੱਤਾ। ਤੇ ਤੂੰ ਕਿਉਂ ਨਹੀਂ, ਹੱਥ ਤੇਰਾ ਕਾਹਤੇ ਨਹੀਂ ਸੜਿਆ? ਮੇਰਾ ਹੱਥ ਕਿਉਂ ਸੜਿਆ? ਕਹਿੰਦਾ ਮੈਨੂੰ ਨਹੀਂ ਪਤਾ, ਇਹ ਗੱਲ ਤਾਂ ਮੇਰੇ ਗੁਰੂ ਨੂੰ ਪਤਾ, ਮੇਰਾ ਹੱਥ ਕਾਹਤੇ ਨਹੀਂ ਸੜਿਆ? ਕਹਿੰਦੇ ਫਿਰ ਮੈਨੂੰ ਆਪਣੇ ਗੁਰੂ ਕੋਲ ਲੈ ਕੇ ਚੱਲ। ਸਵੇਰੇ ਅਗਲੇ ਦਿਨ ਅੰਮ੍ਰਿਤ ਵੇਲੇ ਭਾਈ ਪਤੰਗ ਉੱਦਾਂ ਹੀ ਬਾਣੀ ਪੜ੍ਹਦੇ, ਸੁਖਮਨੀ ਸਾਹਿਬ ਪਾਠ ਕਰਦੇ ਲਾਹੌਰ ਤੋਂ ਚੱਲੇ। ਦੁਪਹਿਰ ਜੇ ਨੂੰ ਜਾ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਘੋੜਿਆਂ 'ਤੇ ਪਹੁੰਚ ਗਏ। ਜਦੋਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਜਾ ਕੇ ਮੱਥਾ ਟੇਕਿਆ ਤੇ ਮਹਾਰਾਜ ਉੱਧਰੋਂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਹੱਸਣ ਲੱਗ ਪਏ ਤੇ ਮਹਾਰਾਜ ਨੇ ਬੜੇ ਪ੍ਰੇਮ ਦੇ ਨਾਲ ਸੰਗਤ ਨੂੰ ਬਿਠਾਇਆ, ਦੋਨਾਂ ਗੁਰਸਿੱਖਾਂ ਨੂੰ ਬਿਠਾਇਆ ਤੇ ਸਾਰੀ ਗੱਲ ਦੱਸੀ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਝੂਠਾ ਭਾਈ ਜਮਾਲ ਤੂੰ ਵੀ ਨਹੀਂ ਹੈ, ਪਰ ਝੂਠਾ ਭਾਈ ਪਤੰਗ ਵੀ ਨਹੀਂ ਹੈ। ਉਸਨੂੰ ਵਾਕਈ ਵੀ ਤਦ ਯਾਦ ਸੀ ਮੋਹਰਾਂ ਉੱਥੇ ਸੀ, ਜਦੋਂ ਇਹਨੂੰ ਮੋਹਰਾਂ ਦੀ ਪ੍ਰਾਪਤੀ ਹੋਈ, ਇਹ ਤੇ ਦਰਬਾਰ ਦੇ ਅੰਦਰ ਸੱਚਾ ਹੋ ਗਿਆ ਸੀ ਬਾਦਸ਼ਾਹ ਦੇ, ਪਰ ਫਿਰ ਵੀ ਤੇਰੀ ਮੋਹਰਾਂ ਦੇਣ ਆਇਆ। ਇਹ ਅੱਜ ਵੀ ਸੱਚਾ, ਤਦ ਵੀ ਸੱਚਾ ਸੀ। ਕਿਹਾ ਮਹਾਰਾਜ ਮੈਂ ਝੂਠਾ ਸੀ, ਮੈਂ ਵੀ ਤਾਂ ਸੱਚਾ ਸੀ, ਮੇਰਾ ਹੱਥ ਕਿਉਂ ਸੜ ਗਿਆ? ਕਹਿੰਦੇ ਜਿਨ੍ਹਾਂ ਤੂੰ ਪੀਰਾਂ ਫਕੀਰਾਂ ਨੂੰ ਯਾਦ ਕੀਤਾ ਉਹ ਤੇਰੀ ਸਹਾਇਤਾ ਲਈ ਪਹੁੰਚੇ ਨਹੀਂ, ਤੇ ਜਦੋਂ ਇਹਨੇ ਸਾਨੂੰ ਯਾਦ ਕੀਤਾ
सच्चे दिल दे नाल ते साडा ते बिरद है बाणी दा जल नहीं डूबै तस्कर नहीं लेवै पाए ना साकै जाले ते हुण असी इस नूं किस तरह जलन दे सकदे सी ते जत कत मोहे रखवाले गुरु अर्जन देव महाराज सही हो गए कहंदे भी असी इहदी रक्षा करी असी इहदे हाथ दी जगह ते अपना हाथ श्री अमृतसर सरोवर दे अंदर पा के गुरसिख दे प्राण बचाए आओ परंगति प्रेम दे नाल सारे मिलके पढ़िए जत कत मोहे रखवाले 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 संगत जी देखो किन्ना प्रेम है गुरसिखां ने फुरना कीता असी खंड पाठ साहिब कराना साडे मेरे वर्गे नलैकां दी भी ड्यूटी लग गई असी भी पाठ ते उठ के बह गए नहीं तो कितने सवेरे उठा जांदा ते जदों बाणी पढ़ी आ बाणी आ गई सवेरे चौ बोले दी ते भाई साहब पाठ कर रहे सी दास बाहर सीगा ते जदों मैं पाठ दे अंग देखण आया भी किन्ने हो गए ने आ बाणी चल रही सी चौ बोले दी उसे टाइम मन च साखी चेते आ गई भी किन्नी गुरु की कृपा है कि गुरु दे सिखां ने जो फुरना कीता गुरु के सिखां ने बाणी पढ़ी साडे वर्गे मूर्खां नू मेरे वर्गियां नू चेते आ गया भई गुरु के सिख इन्नी करनी हले ने गुरु के सिखां दा जो जस है जत कत मोहे रखवाले ओ किथे भी गुरु सहायता करदा है गुर का बचन बसै जी नाले गुरु का जो बचन है वाहिगुरु गुरमंत्र है ओ जी दे नाल वसदा है वाहिगुरु जो मंत्र है ओ प्रभु दा जी दे नाल हर वेले वसदा है सार कतावली दे अंदर जदों पहला अध्याय शुरू होंदा ना उहदे अंदर एक बचन आंदा है श्री पत प्रथम नमाम मम योगी हृदय निवास भोगी हृदय उदास वै मम सुमत प्रकाश कहंदे जेड़ा योगियां दे अंदर प्रकाश करदा है वाहिगुरु भोगियां दे अंदर उदास बैठा है अज कई हुण इत्थे गोरे ने उहनां नूं पता ही नहीं परमात्मा बारे ओ गलत चीजां दे अंदर जगत झूठ दे अंदर शराबां दे अंदर गलतान ने उहनां दे अंदर भी परमात्मा वसदा है पर साडे अंदर भी वसदा है सानू गुरु ने बाणी दे द्वारा सोझी दे दित्ती भी तुहाडे हिरदे दे अंदर है ओ भोगियां दे हिरदे दे अंदर उदास है साडे हिरदे दे अंदर गुरु ने प्रकाश करता है बाणी दा ओही गल महाराज कह रहे ने गुर का बचन बसै जी नाले जी इत्थे पाठ जदों करना है ना तो जी जी पढ़ना है भाई साहब ने बिल्कुल शुद्ध पढ़िया जज्जे बिहारी नूं जे असीं बोलांगे तो जी बनेगा जज्जे बिहारी ऐड़ा मुक्ता पढ़ांगे तो जी बनेगा ते गुर का बचन बसै जी नाले जेड़ा जी दे नाल वाहिगुरु दा बचन वसदा है जल नहीं डूबै तस्कर नहीं लेवै जल दे अंदर ओ गुरु का शब्द जेड़ा डूबण तो बचांदा है जल नहीं डूबै तस्कर नहीं लेवै चोर चोरी नहीं कर सकदे राम नाम दी लूट कोई चोरी नहीं कर सकदा तस्कर कहंदे ने चोर नूं तस्कर नहीं लेवै पाहे ना साकै जाले कहंदे कोई भी जल दे अंदर इहनू डुबा नहीं सकदा गुरु का शब्द इन्ना महान है जदों राम जी ने ना लंका दे अंदर पहुंचना सीगा ते राम जी ने कहा भी नाम दी वड्याई प्रगट करिए ते भगवान राम ने की कीता भी बांदरां नूं कहा बांदरां दी सेना नूं कहा भी पत्थर डबो भी असीं पत्थरां दे पुल बना के जावांगे ते नल ते नील ने पत्थर लिया ते पानी सुट दिता ते पत्थर डुब गया पत्थर दा सुभाअ है भारा हुंदा पानी डुबणा ही सी ते भगवान ने कह रहे राम दा नाम लिखो राम नाम उर मैं गए हो जाके सम नहीं कोए जे सिमरत संकट मिटै दर्श तुहारो होए राम दे नाम बराबर कोई चीज नहीं राम दे नाम थे नाम दा अर्थ है भी रम्या होया राम दे नाम दे भी कई अर्थ है एक राम दशरथ का बेटा एक नाम घट घट मैं लेपा घट घट दे अंदर समायमान है एक नाम एक राम का सगल पसारा एक राम सब हूं ते न्यारा महाराज दसवें पातशाह कहंदे ना चक्कर चिहन अर बरन जात अर पात नहीं जे ओ सारिआं तों न्यारा है परमात्मा जिहनूं असीं पार ब्रह्म कहंदे आ परे तों परे परमात्मा है सो रहो विचार सो भगवान राम ने राम दा नाम पत्थर ते लगा के जदों डबोया ते ओ पत्थर तैरन लग पिया ते कहंदे भी पत्थरां दे उत्ते जे राम दा नाम लिख दिए तां पत्थर तैरदे ने ऐसी प्रकार जे हिरदे दे अंदर वाहिगुरु मंत्र गुरसिख दे चलदा रहे ते ओ गुरसिख भी जम वाल नहीं पहुंचदा सचखंड वाल पहुंचदा।
ਉਹ ਗੁਰਸਿੱਖ ਵੀ ਸੱਚਖੰਡ ਵੱਲ ਪਹੁੰਚਦਾ ਤੇ ਮਹਾਰਾਜ ਕਹਿੰਦੇ ਨੇ ਤਸਕਰ ਨਹੀਂ ਲੇਵੈ ਭਾਏ ਨਾ ਸਾਕਿਆ ਜਾਲੇ ਤੇ ਉਹ ਗੁਰ ਕਾ ਬਚਨ ਬਸੇ ਜੀ ਨਾਲੇ ਜੀ ਦੇ ਨਾਲ ਵਸਦਾ ਹੈ ਰਹਾਓ ਦੇ ਕੇ ਮਹਾਰਾਜ ਅੱਗੇ ਫੁਰਮਾਨ ਕਰਦੇ ਨੇ ਨਿਰਤਨ ਕੋ ਤਨ ਅੰਦਲੇ ਕੋ ਅੰਦਲੇ ਕੋਟੇ ਨਿਰਤਨ ਕੋ ਧਨ ਨਿਰਤਨ ਬੰਦੇ ਨੂੰ ਪਰਮਾਤਮਾ ਦਾ ਨਾਮ ਧਨ ਵਰਗਾ ਹੈ ਨਾਮਦੇਵ ਨੂੰ ਜਦੋਂ ਕਿਹਾ ਸੀ ਨਾ ਉਹਦੀ ਮਾਤ ਨੇ ਉਹਦੀ ਮਾਤਾ ਨੇ ਕਿਹਾ ਨਾਮਦੇਵ ਨੇ ਛੋੜ ਤੂੰ ਹਰੀ ਕਿਉਂ ਭਜਦਾ ਖੁਦਾਏ ਉਹ ਕਹਿੰਦਾ ਨਾ ਤੂੰ ਮੇਰੀ ਮਾਤਾ ਨਾ ਮੈਂ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ ਕਹਿੰਦੀ ਮੈਨੂੰ ਪਰਮਾਤਮਾ ਦੇ ਨਾਮ ਜਪਣ ਤੋਂ ਦੂਰ ਕਰਦੀ ਹੈ ਮੈਨੂੰ ਕਹਿੰਦੀ ਮੁਸਲਮਾਨ ਖੁਦਾਏ ਦਾ ਨਾਮ ਜਪ ਲੈ ਕਦੇ ਨਹੀਂ ਜਪਾਂਗਾ ਮੈਂ ਤੇ ਉਸ ਗੁਰਮੰਤਰ ਨੂੰ ਹੀ ਜਪਾਂਗਾ ਜੋ ਮੈਨੂੰ ਮਿਲਿਆ ਰਾਮ ਦਾ ਨਾਮ ਜਪਾਂਗਾ ਨਿਰਧਨ ਬੰਦੇ ਨੂੰ ਪਰਮਾਤਮਾ ਦਾ ਨਾਮ ਧਨ ਦੇ ਬਰਾਬਰ ਲੱਗਦਾ ਹੈ ਅੰਦੁਲੇ ਕੋ ਟਿਕ ਅੰਦੁਲਾ ਜਿਹੜਾ ਬੰਦਾ ਹੁੰਦਾ ਨੇਤਰਹੀਨ ਹੁੰਦਾ ਬਲਾਇੰਡ ਹੁੰਦਾ ਉਹਨੂੰ ਪਰਮਾਤਮਾ ਦਾ ਨਾਮ ਟਿਕ ਟਿਕ ਦਾ ਅਰਥ ਹੁੰਦਾ ਰੋਸ਼ਨੀ ਉਹਨੂੰ ਜੋਤ ਵਰਗਾ ਲੱਗਦਾ ਆਪਣੇ ਨੇਤਰਾਂ ਵਰਗਾ ਲੱਗਦਾ ਹੈ ਮਾਤ ਦੁੱਧ ਜੈਸੇ ਬਾਲੇ ਜਿਸ ਤਰ੍ਹਾਂ ਬਾਲਕ ਨੂੰ ਮਾਤਾ ਦਾ ਦੁੱਧ ਚੰਗਾ ਲੱਗਦਾ ਉਹ ਬਾਲਕ ਮਾਤਾ ਦੇ ਦੁੱਧ ਤੋਂ ਬਿਨਾਂ ਸਾਰਾ ਦਿਨ ਬੱਚੇ ਨੂੰ ਜਿੰਨੇ ਮਰਜ਼ੀ ਖਿਡੌਣੇ ਦੇ ਦਿਓ ਜਦੋਂ ਬੱਚੇ ਨੂੰ ਭੁੱਖ ਲੱਗ ਜਾਂਦੀ ਹੈ ਨਾ ਉਹਨੇ ਆਪਣੀ ਮਾਂ ਦਾ ਛਾਤੀ ਅੰਮ੍ਰਿਤ ਤੋਂ ਦੁੱਧ ਪੀਣਾ ਤੇ ਆਰਾਮ ਨਾਲ ਸੋ ਜਾਣਾ ਉਸ ਟਾਈਮ ਤੇ ਤੁਹਾਨੂੰ 200 ਖਿਡੌਣਾ ਵੀ ਦੇ ਦਿਓ ਬੱਚੇ ਨੇ ਚੁੱਪ ਨਹੀਂ ਹੋਣਾ ਜਿਹੜਾ ਹਰੀ ਦਾ ਭਗਤ ਹੈ ਉਸਨੂੰ ਜਦੋਂ ਨਾਮ ਦੀ ਪ੍ਰਾਪਤੀ ਹੁੰਦੀ ਹੈ ਉਹ ਵੀ ਟਿਕ ਜਾਂਦਾ ਤੇ ਮਹਾਰਾਜ ਨੇ 3 ਉਦਾਹਰਣ ਦਿੱਤੇ ਨੇ ਇਸ ਨੂੰ ਕਹਿੰਦੇ ਨੇ ਉਦਾਹਰਣ ਦੇ ਨਾਲ ਗੱਲ ਨੂੰ ਸਮਝਾਉਣਾ ਗੁਰੂ ਸਾਹਿਬ ਮਹਾਰਾਜ ਸਾਨੂੰ ਇਗਜ਼ਾਮਪਲ ਦੇ ਕੇ ਗੱਲ ਸਮਝਾ ਰਹੇ ਨੇ ਬਈ ਜਿਹੜਾ ਵਾਹਿਗੁਰੂ ਦਾ ਨਾਮ ਹੈ ਉਹ ਨਿਰਧਨ ਬੰਦੇ ਨੂੰ ਗਰੀਬ ਬੰਦੇ ਨੂੰ ਪੂਅਰ ਬੰਦੇ ਨੂੰ ਬੈਗਰ ਬੰਦੇ ਨੂੰ ਜਿਸ ਤਰ੍ਹਾਂ ਧਨ ਮਿਲ ਜਾਂਦਾ ਖੁਸ਼ ਹੋ ਜਾਂਦਾ ਨਾ ਉਸੇ ਤਰ੍ਹਾਂ ਵਾਹਿਗੁਰੂ ਦਾ ਨਾਮ ਹੈ ਜਿਸ ਤਰ੍ਹਾਂ ਬਲਾਇੰਡ ਬੰਦੇ ਨੂੰ ਨੇਤਰਹੀਣ ਬੰਦੇ ਨੂੰ ਰੋਸ਼ਨੀ ਮਿਲ ਜਾਂਦੀ ਅੱਖਾਂ ਦੀ ਉਸ ਤੋਂ ਵੱਡਾ ਉਹਨੂੰ ਕੋਈ ਸੁੱਖ ਨਹੀਂ ਉਸੀ ਪ੍ਰਕਾਰ ਨਾਮ ਦਾ ਵੀ ਸੁੱਖ ਤੋਂ ਵੱਡਾ ਕੋਈ ਸੁੱਖ ਨਹੀਂ ਤੀਸਰਾ ਉਦਾਹਰਣ ਕੇ ਦਿੱਤਾ ਜਿਹੜਾ ਬੱਚਾ ਭੁੱਖ ਦੇ ਅੰਦਰ ਦੁੱਧ ਕਰਕੇ ਰੋ ਰਿਹਾ ਮਾਤਾ ਉਹਨੂੰ ਛਾਤੀ ਤੋਂ ਅੰਮ੍ਰਿਤ ਦੁੱਧ ਦਿੰਦੀ ਹੈ ਉਸਨੂੰ ਦੁੱਧ ਦੀ ਪ੍ਰਾਪਤੀ ਹੁੰਦੀ ਹੈ ਸੁੱਖ ਮਿਲਦਾ ਉਸੀ ਤਰ੍ਹਾਂ ਨਾਮ ਦਾ ਸੁੱਖ ਹੈ ਸਾਗਰ ਮਹਿ ਬੋਹਿਤ ਪਾਇਓ ਹਰ ਨਾਨਕ ਕਰੀ ਕਿਰਪਾ ਕਿਰਪਾਲੇ ਸਾਗਰ ਮਹਿ ਬੋਹਿਤ ਪਾਇਓ ਹਰ ਨਾਨਕ ਕਹਿੰਦੇ ਜਿਸ ਤਰ੍ਹਾਂ ਸਾਗਰ ਦੇ ਅੰਦਰ ਸਮੁੰਦਰ ਦੇ ਅੰਦਰ ਓਸ਼ਨ ਦੇ ਅੰਦਰ ਬੰਦਾ ਫਸ ਜਾਵੇ ਉੱਥੇ ਉਹਨੂੰ ਬੋਹਿਤ ਮਿਲ ਜਾਵੇ ਕਿਸ਼ਤੀ ਮਿਲ ਜਾਵੇ ਤਰਨ ਨੂੰ ਸ਼ਿਪ ਮਿਲ ਜਾਵੇ ਜਹਾਜ਼ ਸਮੁੰਦਰੀ ਆ ਜਾਵੇ ਉਹਨੂੰ ਪਤਾ ਮੇਰੀ ਜਾਨ ਬਚ ਗਈ ਸਾਗਰ ਮੈਂ ਬੋਹਿਤ ਬੋਹਿਤ ਜਹਾਜ਼ ਪਾਇਓ ਹਰ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਜੇ ਪ੍ਰਾਪਤ ਹੋ ਜਾਵੇ ਉਹਨਾਂ ਜਿੰਨਾ ਸੁੱਖ ਮਿਲਦਾ ਉਹਨਾਂ ਨਾਮ ਨੂੰ ਜਪ ਕੇ ਸੁੱਖ ਮਿਲਦਾ ਹੈ ਪਾਇਓ ਹਰ ਨਾਨਕ ਕਰੀ ਕਿਰਪਾ ਕਿਰਪਾਲੇ ਉਹ ਵਾਹਿਗੁਰੂ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ ਸਾਨੂੰ ਨਾਮ ਦੀ ਦਾਤ ਗੁਰਬਾਣੀ ਦੇ ਦੁਆਰਾ ਦਿੱਤੀ ਹੈ ਸਾਰੀ ਗੁਰਸਿੱਖ ਸੰਗਤ ਜਿਨ੍ਹਾਂ ਨੇ ਕੀਰਤਨ ਕੀਤਾ ਹੈ ਸੋਝੀ ਦਿੱਤੀ ਕਿ ਇਸ ਸ਼ਬਦ ਦੀ ਵਿਚਾਰ ਹੋਵੇ ਬੜੀ ਕਿਰਪਾ ਕੀਤੀ ਸਾਰੀ ਸੰਗਤ ਨੇ ਰਲ ਮਿਲ ਕੇ ਅਖੰਡ ਪਾਠ ਸਾਹਿਬ ਕੀਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸਾਰੇ ਗੁਰਸਿੱਖਾਂ ਦੀ ਚੜ੍ਹਦੀ ਕਲਾ ਕਰਨ ਕੀਰਤਨ ਕਰਨ ਵਾਲਿਆਂ ਦੀ ਪਾਠ ਕਰਨ ਵਾਲਿਆਂ ਦੀ ਸੇਵਾ ਕਰਨ ਵਾਲਿਆਂ ਦੀ ਸਭ ਦਾ ਭਲਾ ਹੋਵੇ ਸੰਸਾਰ ਸਾਗਰ ਦੇ ਉੱਤੇ ਦੇਗ ਤੇਗ ਦੀ ਫਤਿਹ ਹੋਵੇ ਜਿਹੜੇ ਸਾਡੇ ਭਰਾ ਕਿਸਾਨੀ ਮੋਰਚੇ ਤੇ ਬੈਠੇ ਨੇ ਗੁਰੂ ਸਾਹਿਬ ਮਹਾਰਾਜ ਉਹਨਾਂ ਦੀ ਵੀ ਫਤਿਹ ਕਰਨ ਦਿਨ ਰਾਤ ਅਰਦਾਸ ਹੈ ਸੱਚੇ ਪਾਤਸ਼ਾਹ ਕਿਰਪਾ ਕਰਨ ਖਾਲਸੇ ਦੀ ਚੜ੍ਹਦੀ ਕਲਾ ਕਰਨ ਨਾਮ ਬਾਣੀ ਤੇ ਸਿਮਰਨ ਸੇਵਾ ਸਾਧ ਸੰਗਤ ਦੇ ਨਾਲ ਜੋੜਨ ਸਾਰੀ ਸੰਗਤ ਆਈ ਦਾ ਧੰਨਵਾਦ ਹੈ ਹੁਣ ਅਸੀਂ ਰਲ ਕੇ ਸਮਾਪਤੀ ਵੱਲ ਹੋਈਏ ਅਰਦਾਸ ਤੇ